बिस्मिल्लाहिर्रहमानिर्रहीम। मेरे सज्जनों मित्रों ते भेलियो, की हाल चाल है सारिआं दा। अल्लाह ताला दी ज़ात मेरे सारे दोस्तों नूं अपने हिफ्ज़ो मान च रखे। अज असीं तुहाडे आसे वीडियो लैके आए हाँ गोलियां दे मुतल्लक, किहड़ी गोली अच्छी है किहड़ी गोली सही नहीं है, इहदे मुतल्लक असीं तुहानूं सारा रिव्यू देंगे, दसांगे किहड़ी गोली तुसीं इस्तेमाल करनी है, उहदे मुतल्लक सारा तुहानूं रिव्यू देंगे। जेड़े दोस्त साढ़े चैनल ते नवें आ रहे ने उन्होंने मैं खुशामदेद कहना वा, जेड़े दोस्त साढ़े नाल पुराने आ रहे ने चले आ रहे ने ओ मेरी वीडियो नू लाइक करन कमेंट करन शेयर करन, उन्हां दी मेहरबानी। लो जी ए गोलियां देखो तुसी, 30 बोर भी ते 9mm दी। ए नूरिनको कंपनी दी गोली है जी 9mm दी। ए नूरिनको कंपनी दी गोली 30 बोर दी। ए आ गई सुपर पावर दी, ए आ गई सुपर चाइना दी, ए आ गई हैकर दी, ए आ गई POF 9mm दी। सब नालों पहले असी तुहानू दिखावांगे गोलियां, 30 बोर गोली दे मुतलक दसांगे जी। ए 30 बोर नूरिनको दी गोली जे, ए जिहड़ी गोली है सुपर चाइना दी आ गई, ए सुपर पावर दी आ गई, ए गोली हैकर दी आ गई। लो जी ज़रा करीब तो तिने गोलियां चारे गोलियां दिखा दिओ। ए सारियां गोलियां ने, ए गोली है चाइना नूरिनको दी 311 नंबर, ए गोली है पित्तल खोल, ठीक है, ए लोहे खोल दी है, ठीक है, और ए भी पित्तल खोल दी, इहदे पीला कलर भी आंदा लाल कलर भी आंदा। हुण इहदे विच असीं तुहानूं दसांगे कि लोहा खोल की है पित्तल खोल की है। जिहड़ा पित्तल खोल दी गोली है मोस्टली वह M16 दे खोल तो बनती है, जिहड़ा M16 दा वलैती खोल है ना उहदे तो गोली 30 बोर दी तैयार होंदी है और बेहतरीन किस्म दा उहदा रिजल्ट है। देसी गोलियां दे विच वैसे तो असी सुजैसट करने हाँ कि तुसीं सिर्फ 311 नंबर गोली चलाओ, लेकिन अगर तुसीं देसी चलानी गोली फिर कम अज़ कम अच्छी तो लैके चलाओ ना। जिहड़ी बहुत हल्की गोली है वह फिर पिस्टल नूं भी खराब करती है, वह चलती भी ठीक नहीं हैगी। जिहड़ी 311 नंबर गोली है वह बेहतरीन है। 311 नंबर गोली तुसीं पहचान किवें करनी है, आ देखो जी ज़रा, एक तो यह अपना कलर इन्ना होंदा सुरख, ए लोहे की होंगी ये पित्तल दे विच नहीं होंगी। इहदा जिहड़ा पटाका है इहदे च एक ब्राइटनैस होंगी है, ये गोली ये जिहड़ा ना इहदा पटाका है, जिहड़ा ये पटाका इहदा 10 साल 20 साल 30 साल भी पिया रहे इहदी ब्राइटनैस जिहड़ी है वह खत्म नहीं होंगी। जिहड़ी देसी गोली होएगी उहदी ब्राइटनैस खत्म हो जाएगी। जिहड़ी 311 नंबर है वह मुकम्मल जंग लग जाए गोली नूं, सारी गोली काली हो जाए, वह जिहड़ा ना उहदा पटाका इस तरह गोल्डन ही रहेगा, उहदा पटाका जिहड़ा ना उहदे जंग नहीं आएगा, वह खराब नहीं होएगी। यह होगी जी 311 नंबर गोली की पहचान। हुण असीं तुहानूं दूसरियां देसी गोलियां दे मुतलक दसांगे, लेकिन 311 नंबर गोली जिहड़ी है बेहतरीन किस्म की गोली है। सानू बहुत सारे दोस्त कहंदे ने जी कि तुसीं सानू इहदे तो भी अच्छी गोली दसो, वैसे चिको सलाखिया की भी गोली आती है लेकिन नॉर्मल और अच्छी गोली जिहड़ी है ना वह 9mm की भी और 30 बोर की भी, वह 311 नंबर ही है। लो जी ए 311 नंबर गोली आ गई। हूँ आ जाओ जी पित्तल ते लोहे गोली दे विच फर्क, जिहड़ी गोली ए दोनों गोलियां जी पित्तल खोल दे विच ने, M16 दे खोल तो यह गोलियां तैयार हुई ने। ए गोली है लोहे खोल वाली, जिहड़ी इत्थे देसी शीट तो गोली तैयार होंदी है, ये जिहड़ी शीट दरे तैयार करदे ने वो शीट तो गोली तैयार होंदी है। इहदे विच अगर तुसीं थोड़ी जी किसी अच्छी कंपनी की गोली ले लैंदे जे, पहले जीको गोली आती सी बहुत अच्छी सी, हुण जीको घट वध मार्केट चों मिलदी है, फ्लैश आती सी फ्लैश गोली बहुत अच्छा चलती रही है वह भी हुण मार्केट च घट वध मिलदी है, परवाज दी आती सी गोली। दरअसल होंदा है वे कि एक कंपनियां रजिस्टर्ड नहीं है, जिहड़ियां कंपनियां गोली बना रही दरे दे विच रजिस्टर्ड नहीं है ने, और जदों गोली बनांदे ने जिहड़ी गोली ते कोई मेहनत करदा है ज़्यादा अच्छी चलनी शुरू हो जाती है, उहदे विच गोली 2 नंबर आनी शुरू हो जाती है। उहदी वजह नाल जिहड़ी अच्छी गोली भी होंदी है वह भी फिर मतलब कि अच्छी नहीं रहिंदी, जदों दे 2 नंबर गोली आ गई हल्का बारूद पै गया तो वह गोली सही चलनी नहीं तो उनका फायदा कोई नहीं। ए जी पित्तल खोल दियां गोलियां ने दोवें, इन्हां दे पटाखे बहुत अच्छे ने, ठीक है, ए
ਇਹ ਗੋਲੀਆਂ ਨੂੰ ਮਕਨਾਤੀਸ ਨਹੀਂ ਚਿੰਬੜੇਗਾ, ਜਿਹੜਾ ਪਿੱਤਲ ਲੱਗਾ ਹੈਗਾ ਨਾ ਉਹਨੂੰ ਮਕਨਾਤੀਸ ਨਹੀਂ ਲੱਗੇਗਾ, ਜਿਹੜੀ ਲੋਹੇ ਖੋਲ ਦੀ ਗੋਲੀ ਹੈ ਉਹਨੂੰ ਮਕਨਾਤੀਸ ਲੱਗੇਗਾ। ਇਹਦੇ ਵਿੱਚ ਇਹ ਕਲਰ ਇਹਨੂੰ ਲਾਲ ਦਿੱਤਾ ਹੈ, ਲੇਕਿਨ ਗੋਲੀ ਇਹ ਪਿੱਤਲ ਖੋਲਦੀ ਹੈ। ਇਹਦੇ ਵਿੱਚ ਇਹ ਗੋਲੀਆਂ 311 ਨੰਬਰ ਤੋਂ ਬਾਅਦ ਅਗਰ ਤੁਸੀਂ ਕੋਈ ਗੋਲੀ ਚਲਾਉਣੀ ਹੈ ਤਾਂ ਪਿੱਤਲ ਖੋਲਦੀ ਚਲਾ ਲਓ, ਪਿੱਤਲ ਖੋਲ ਦੀ ਗੋਲੀ ਜਿਹੜੀ ਹੈ ਨਾ ਉਹ ਤੁਹਾਡੀ ਬਿਹਤਰੀਨ ਚੱਲੇਗੀ। ਔਰ ਜਿਹੜੀ ਹੈ ਦੂਸਰੀ ਗੋਲੀ ਹਲਕੀ, ਇਹ ਤਾਂ ਬਿਲਕੁਲ ਨਹੀਂ ਸਹੀ ਨਾ, ਇਹ ਤਾਂ ਪਿਸਟਲਾਂ ਨੂੰ ਖਰਾਬ ਕਰਨ ਵਾਲੀ ਗੱਲ ਹੈ। ਲਓ ਜੀ ਹੁਣ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਜੀ 9mm ਦੀਆਂ ਗੋਲੀਆਂ। 9mm ਦੀ ਗੋਲੀ ਆ ਗਈ ਜੀ 311 ਨੰਬਰ। ਇਹ 311 ਨੰਬਰ ਗੋਲੀ ਹੈ ਔਰ ਇਹ ਵਾਹ ਫੈਕਟਰੀ ਦੀ POF ਦੀ ਗੋਲੀ ਹੈ। ਇਹ ਦੋਨਾਂ ਦੀਆਂ ਡੱਬੀਆਂ ਜ਼ਰਾ ਦਿਖਾ ਦਿਓ। ਇਹ ਨੂਰਿਨਕੋ 311 ਨੰਬਰ ਔਰ ਇਹ ਆਪਣੀ ਵਾਹ ਫੈਕਟਰੀ ਦੀ ਗੋਲੀ ਹੈ ਜੀ, ਠੀਕ ਹੈ। ਇਹ ਦੋਨਾਂ ਗੋਲੀਆਂ ਦਿਖਾਓ ਜ਼ਰਾ ਪਿੱਛੋਂ। ਜਿਹੜੀ ਗੋਲੀ ਹੈ ਜੀ ਆਪਣਾ 311 ਨੰਬਰ, ਉਹ ਚਾਈਨਾ ਦੀ ਹੈ ਨੂਰਿਨਕੋ ਦੀ। ਜਿਹੜੀ ਵਾਹ ਫੈਕਟਰੀ POF ਜਿਹਦੇ ਪਿੱਛੇ ਮੋਹਰ ਲੱਗੀ ਉਹ ਵਾਹ ਫੈਕਟਰੀ ਦੀ ਗੋਲੀ ਹੈ। 311 ਨੰਬਰ ਗੋਲੀ ਜਿਸ ਤਰ੍ਹਾਂ ਤੁਹਾਨੂੰ 30 ਬੋਰ ਦੇ ਵਿੱਚ ਦੱਸਿਆ ਕਿ ਬਹੁਤ ਅੱਛੀ ਚੱਲ ਰਹੀ ਹੈ, ਬਿਹਤਰੀਨ ਕੁਆਲਿਟੀ ਇਹਦੀ, ਇਸ ਤਰ੍ਹਾਂ ਹੀ 9mm ਦੀ ਵੀ ਇਹਨਾਂ ਦੀ ਬਹੁਤ ਅੱਛੀ ਕੁਆਲਿਟੀ ਹੈ। ਅਗਰ ਤੁਸੀਂ 311 ਨੰਬਰ ਨਹੀਂ ਚਲਾਉਣੀ ਤਾਂ ਤੁਹਾਨੂੰ ਵਾਹ ਫੈਕਟਰੀ ਦੀ ਜਿਹੜੀ POF ਦੀ ਗੋਲੀ ਹੈ ਉਹ ਵੀ ਬਹੁਤ ਬਿਹਤਰੀਨ ਹੈ। ਆਲਮੀ ਲੈਵਲ ਦੇ ਕੁਆਲਿਟੀ ਦੇ ਵਿੱਚ ਉਹ ਗੋਲੀ ਬਣੀ, ਬਾਰੂਦ ਇਹਨਾਂ ਦਾ ਬਹੁਤ ਅੱਛਾ ਵਾਹ ਫੈਕਟਰੀ ਦਾ, ਜਿਨ੍ਹਾਂ ਦਾ ਸ਼ਹੀਨ ਕਾਰਤੂਸ ਆਉਂਦਾ ਹੈ ਉਹਨਾਂ ਦੀ ਇਹ ਗੋਲੀ ਹੈ। ਔਰ ਸ਼ਹੀਨ ਕਾਰਤੂਸ ਜਿਹੜੇ ਦੋਸਤਾਂ ਨੇ ਚਲਾਇਆ ਉਹਨਾਂ ਨੂੰ ਪਤਾ ਹੈਗਾ ਕਿ ਉਹ ਬਹੁਤ ਬਿਹਤਰੀਨ ਚੱਲਦਾ ਹੈ, ਉਹਦੇ ਕੰਪਲੇਨ ਬਹੁਤ ਘੱਟ ਹੈ, ਅੱਛੇ ਤਾਂ ਇਸ ਤੋਂ ਮਜ਼ੀਦ ਹੋਰ ਕਾਫੀ ਬਿਹਤਰ ਆ ਜਾਂਦੇ ਨੇ। ਲੇਕਿਨ ਇਹ ਜਿਹੜੀ ਹੈ ਨਾ ਵਾਹ ਫੈਕਟਰੀ ਵਾਲੀ ਗੋਲੀ ਇਹ ਵੀ ਬਿਹਤਰੀਨ ਚੱਲਦੀ ਹੈ। ਔਰ ਚੂੰਕਿ 9mm ਦੇ ਵਿੱਚ ਅੱਜ ਕੱਲ੍ਹ ਕਾਪੀਆਂ ਜ਼ਿਆਦਾ ਸੇਲ ਹੁੰਦੀਆਂ ਨੇ, ਗਲੋਗ ਦੀ, ਉਸ ਤੋਂ ਬਾਅਦ ਬਰੀਟਾ, ਜ਼ਗਾਨਾ, ਗੈਰੀਜ਼ਨ, ਇਹ ਸਾਰੀਆਂ ਕਾਪੀਆਂ ਸੇਲ ਹੁੰਦੀਆਂ। ਕਾਪੀਆਂ ਦੇ ਵਿੱਚ ਦੇਸੀ ਗੋਲੀ ਸਹੀ ਚੱਲਦੀ ਨਹੀਂ, ਮਤਲਬ ਜੇ ਕੋਈ ਗੋਲੀ ਅੱਛੀ ਚੱਲ ਵੀ ਜਾਵੇਗੀ ਨਾ, ਇੱਕ ਤੁਰਕੀ ਦੀ ਗੋਲੀ ਬੜੀ ਅੱਛੀ ਆਉਂਦੀ ਹੈ, ਪਾਕਿਸਤਾਨੀ ਤੁਰਕੀ, ਕਿਉਂਕਿ ਇਹਨਾਂ ਨੇ ਤੁਰਕੀ ਦੀ ਬਣਾਈ ਹੈ। ਸਾਡੇ ਕਈ ਡੀਲਰ ਹਜ਼ਰਾਤ ਜਿਹੜੇ ਨੇ ਨਾ ਉਹਨੂੰ ਵਿਲਾਇਤੀ ਕਰਕੇ ਵੇਚੀ ਜਾਂਦੇ ਨੇ, ਉਹ ਗੋਲੀ ਪਾਕਿਸਤਾਨੀ ਹੈ ਅਤੇ ਉਹ ਗੋਲੀ ਅੱਛੀ ਬਣੀ ਹੋਈ ਸੀ, ਉਹ ਗੋਲੀ ਕਾਪੀਆਂ 'ਚ ਬਿਹਤਰੀਨ ਚੱਲਦੀ ਸੀ। ਲੇਕਿਨ ਦੁਬਾਰਾ ਮੇਰੀ ਫਿਰ ਉਹੀ ਗੱਲ ਹੈ, ਦੁਬਾਰਾ ਫਿਰ ਉਹਦੇ 'ਚ ਹਲਕੀ ਗੋਲੀ ਆਉਣੀ ਸ਼ੁਰੂ ਹੋ ਗਈ, ਉਹ ਵੀ ਨਹੀਂ ਚੱਲਦੀ, ਉਹ ਵੀ ਹੁਣ ਗੋਲੀ ਤੰਗ ਕਰਦੀ। ਅਤੇ ਕਾਪੀਆਂ ਦੇ ਵਿੱਚ ਅਗਰ ਤੁਸੀਂ ਗੋਲੀ ਚਲਾਉਣੀ ਚਾਹੁੰਦੇ ਜੇ ਜਿਹੜੀਆਂ ਬਰੀਟਾ, ਜ਼ਗਾਨਾ ਵਗੈਰਾ ਦੀਆਂ ਨੇ, ਉਹਦੇ ਵਿੱਚ ਤੁਸੀਂ 311 ਨੰਬਰ ਤੋਂ ਬਾਅਦ POF ਦੀ ਗੋਲੀ ਚਲਾ ਸਕਦੇ ਜੇ। ਮੇਰਾ ਮਸ਼ਵਰਾ ਤੁਹਾਨੂੰ ਇਹ ਹੀ ਹੈ ਕਿ 9mm ਦੇ ਵਿੱਚ ਜਿਹੜਾ ਤੁਸੀਂ ਦੇਸੀ ਗੋਲੀ ਯੂਜ਼ ਹੀ ਨਾ ਕਰੋ, ਤੁਸੀਂ ਉਹਦੇ ਵਿੱਚ ਵਾਹ ਫੈਕਟਰੀ ਦੀ ਗੋਲੀ 100-120 ਤੱਕ ਲੱਭ ਜਾਂਦੀ ਹੈ, ਉਹ ਗੋਲੀ ਚਲਾਓ, ਗੋਲੀ ਬਿਹਤਰੀਨ ਹੈ। ਅਤੇ ਇਸ ਤੋਂ ਬਾਅਦ ਜਿਹੜਾ ਨਾ ਹੁਣ ਅਸੀਂ ਮਜ਼ੀਦ ਤੁਹਾਡੇ ਵਾਸਤੇ ਅਗਲੀ ਵੀਡੀਓ ਕੋਈ ਨਾ ਕੋਈ ਲੈ ਕੇ ਆਵਾਂਗੇ, ਜਿਹਦੇ ਵਿੱਚ ਹੈ ਵੇ ਉਹਦੀ ਕੀ ਉਹਨੂੰ ਕਹਿੰਦੇ ਨੇ ਸ਼ੂਟਰ ਕਾਰਤੂਸ, ਸ਼ਹੀਨ ਦੇ ਕਾਰਤੂਸ, ਤੁਰਕੀ ਦੇ ਬੜੇ ਅੱਛੇ ਕਾਰਤੂਸ ਆ ਰਹੇ ਨੇ, ਉਹਦੇ 'ਚ 32 ਗ੍ਰੇਨ ਵੀ ਨੇ, 36 ਗ੍ਰੇਨ ਵੀ ਨੇ, 40 ਗ੍ਰੇਨ ਦੇ ਵੀ ਨੇ। ਅਤੇ ਉਹ ਸਾਰੇ ਕਾਰਤੂਸਾਂ ਦੇ ਮੁਤਲਕ ਜਿਹੜੀ ਨਾ ਅਸੀਂ ਨਵੀਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਅਤੇ ਲਾਇਸੈਂਸਾਂ ਦੇ ਮੁਤਲਕ ਮੈਂ ਦੱਸਿਆ ਸੀ ਕਿ 1 ਤਾਰੀਖ ਤੋਂ 3-9 ਤੋਂ ਬਾਅਦ ਲਾਇਸੈਂਸ ਜਮ੍ਹਾਂ ਹੋਣੇ ਸ਼ੁਰੂ ਹੋ ਜਾਣਗੇ, ਲੇਕਿਨ ਉਹ 2 ਦਫਾ ਅਸੀਂ ਪਤਾ ਕੀਤਾ ਹੈ ਉਹ ਲਾਇਸੈਂਸ ਜਮ੍ਹਾਂ ਨਹੀਂ ਹੋ ਰਹੇ, ਨਾਦਰਾ ਦਫ਼ਤਰ ਮੁੰਡੇ ਨੂੰ ਘਲਾਇਆ 2 ਦਫਾ ਹਾਲੇ ਤੱਕ ਉਹ ਜਮ੍ਹਾਂ ਨਹੀਂ ਕਰਨੇ ਸ਼ੁਰੂ ਕਰ ਰਹੇ। ਜਿਸ ਦਿਨ ਵੀ ਇਹ ਜਮ੍ਹਾਂ ਕਰਨੇ ਸ਼ੁਰੂ ਕਰਨਗੇ ਪੁਰਾਣੇ ਕਾਪੀ ਵਾਲੇ ਲਾਇਸੈਂਸ, ਅਸੀਂ ਉਹਦੇ 'ਤੇ ਵੀਡੀਓ ਬਣਾਵਾਂਗੇ, ਸਾਰੇ ਦੋਸਤਾਂ ਨੂੰ ਦੱਸਾਂਗੇ, ਜਿਹੜੀ ਵੀ ਹੈਲਪ ਹੋ ਸਕੀ ਤੁਹਾਡੇ ਸਾਡੇ ਕੋਲ ਅਸੀਂ ਉਹ ਤੁਹਾਡੀ ਜ਼ਰੂਰ ਕਰਾਂਗੇ, ਸਾਰੇ ਦੋਸਤਾਂ ਨੂੰ ਉਹਦੇ ਮੁਤਲਕ ਆਗਾਹੀ ਦੇਵਾਂਗੇ। ਅਤੇ ਹਮੇਸ਼ਾ ਅਸਲੇ ਨੂੰ ਹਿਫਾਜ਼ਤ ਨਾਲ ਰੱਖੋ, ਗੋਲੀਆਂ ਨੂੰ ਹਿਫਾਜ਼ਤ ਨਾਲ ਰੱਖੋ। ਇੱਕ ਹੋਰ ਗੱਲ ਮੈਂ ਕਰਨੀ ਭੁੱਲ ਗਿਆ ਕਿ ਜਿਹੜੀ ਗੋਲੀ ਤੁਸੀਂ ਡੱਬੀ ਤੋਂ ਕੱਢ ਲੈਂਦੇ ਜੇ ਜਿਹਨੂੰ ਹਵਾ ਲੱਗ ਜਾਂਦੀ ਹੈ, ਮਤਲਬ ਕਿ ਡੱਬੀ ਤੋਂ ਬਾਹਰ ਗੋਲੀ ਜਿਹੜੀ ਆਉਂਦੀ ਹੈ ਨਾ ਉਹਨੂੰ ਹਵਾ ਲੱਗ ਜਾਂਦੀ ਹੈ, ਉਹ ਗੋਲੀ ਨੂੰ ਫਿਰ ਜ਼ੰਗ ਆਉਣਾ ਸ਼ੁਰੂ ਹੋ ਜਾਂਦਾ। ਅਤੇ ਇਸ ਗੱਲੋਂ ਜਿਹੜੀ ਗੋਲੀ ਤੁਸੀਂ ਯੂਜ਼ ਕਰਨੀ ਹੈ, ਮੈਗਜ਼ੀਨ 'ਚ ਪਾਣੀ ਹੈ, ਉਹ ਗੋਲੀ ਤੁਸੀਂ ਬਾਹਰ ਕੱਢ ਲਓ, ਬਾਕੀ ਉਸ ਤਰ੍ਹਾਂ ਸੇਫ ਡੱਬੀ ਦੇ ਵਿੱਚ ਜਿਹੜਾ ਨਾ ਤੁਸੀਂ ਪਈਆਂ ਰਹਿਣ ਦਿਓ। ਅਤੇ ਇਨਸ਼ਾਅੱਲਾ ਸਾਡੇ ਨਾਲ ਰਹੋ, ਸਾਡਾ ਹੌਸਲਾ ਵਧਾਓ, ਅਸੀਂ ਤੁਹਾਡੇ ਹੱਥ ਮਜ਼ੀਦ ਨਵੀਆਂ ਵੀਡੀਓ ਲੈ ਕੇ ਆਵਾਂਗੇ। ਪਾਕਿਸਤਾਨ ਜ਼ਿੰਦਾਬਾਦ।